अगला कहानीकार संत सिंह सेखो। संत सिंह सेखो सर्वांगी साहित्यकार है, नाटककार भी है, गल्पकार भी है, कविता कवि भी है, खोजी भी है, आलोचक भी है, वार्तककार भी है। सर्वांगी साहित्यकार पंजाबी साहित्य दे इतिहास दे अंदर बहुत वड्डा नाम है भाई। संत सिंह सेखो अखड़ बंदा सी सुभा दा, जेड़ा कहता कहता बस, और किसी दी मजाल भी नहीं सी भाई सामने बोल जावे। विद्वान आदमी सीगा, चंगा रुतबा सी भाई उसका, और जे वो अखड़ सुभा दा ना होंदा तां वह बहुत होर ज्यादा तरक्कियां कर सकदा सीगा। हाँ जी, सर्वांगी साहित्यकार, उन्हें नाटक भी लिखे, उन्हें कहानियां भी लिखिया, उन्हें नावल भी लिखे, उन्हें कवितावां भी लिखिया, उन्हें आलोचक पुस्तक भी लिखिया, खोज पुस्तक भी लिखिया, वार्तक भी लिखे, उन्हें वार्तककार भी सीगा। मार्क्सवादी लेखक भाई, मार्क्सवाद मार्क्सवाद और पंजाबी साहित्य के अंदर मार्क्सवाद का जो सब तो वड्डा पिलर अगर मनिया जाए तो वह संत सिंह सेखो है भाई। मार्क्सवाद का पिलर संत सिंह सेखो। नाटक इनका मित्र प्यारा है भाई, मित्र प्यारा इसका नाटक है जिसनों भारतीय साहित्य अकादमी पुरस्कार मिले भाई। नाटक संत सिंह सेखो, नाटक कहता है मित्र प्यारा, प्यारा मित्र भाई संत सिंह सेखो का प्यारा मित्र एस मिलिया इन भारतीय साहित्य अकादमी पुरस्कार भाई। एस लई और पद्म श्री भी मिले भाई इस पद्म श्री आ पुरस्कार भी मिले भाई इस पद्म श्री भी संत सिंह सेखो नो। इस नावल भी है लहू मिट्टी, लहू मिट्टी है किधर चिट्टा लहू समझ लो, लहू मिट्टी नावल है, लहू मिट्टी बाबा आसमान गदर पार्टी। लो जी नावल, लहू मिट्टी बाबा उस्मान लिखा हो सकता है, आसमान लिखा हो सकता है, कई जगह उस्मान लिखे कई जगह आसमान लिखे, ठीक है। और गदर पार्टी जेड़ा बाबा आसमान है इनका नायक है सेवा सिंह, सेवा सिंह बड़ा नाम है भाई सेवा सिंह, सर्च मार लियो पहले यूट्यूब के उत्ते मिल जाएगा तुहानू। लोपो के नाटक संत सिंह सेखों के नाटक भाई, संत सिंह सेखों का नाटक मित्र प्यारा जिसने उसनू मिले भारतीय साहित्य अकादमी पुरस्कार, उन्होंने पद्म श्री भी मिले है भाई, और 1987 के अंदर मिले पद्म श्री, और नावल आंदा लहू मिट्टी बाबा उस्मान सेवा सिंह के उत्ते आधारित नाटक है भाई। नावल नावल है बाबा उस्मान सेवा सिंह, जेड़ा किरदार है नायक उस दे कहानी दे उत्ते आधारित है भाई, और गदर पार्टी इस दे नावल है और इस दे कहानी संग्रह, इन्हें कहानी संग्रह भाई समाचार कामे ते योद्धे, कामे ते योद्धे अद्धी बाट तीजी पहर सियाणपां ते बारादरी, ਇਹ ਇਹਦੇ ਕਹਾਣੀ ਸੰਗ੍ਰਹਿ ਬਈ। ਸਮਾਚਾਰ ਕਾਮੇ ਤੇ ਯੋਧੇ ਅੱਧੀ ਵਾਟ ਤੀਜੀ ਪਹਿਰ ਸਿਆਣਪਾਂ ਬਾਰਾਦਰੀ, ਔਰ ਇਹਦੀ ਟ੍ਰਿਕ ਹੈਗੀ ਹੈ ਸੇਖੋਂ ਦਾ ਸੇਖੋਂ ਦਾ ਸਿਆਣਪਾ ਭਰਿਆ ਸਮਾਚਾਰ ਲੈ ਕੇ ਕਾਮੇ ਤੇ ਯੋਧੇ ਬਾਰਾਦਰੀ ਵੱਲ ਤੀਜੀ ਪਹਿਰ ਤੱਕ ਅੱਧੀ ਵਾਟ ਹੀ ਗਏ। ਥੋੜ੍ਹਾ ਜਿਹਾ ਧਿਆਨ ਰੱਖਿਓ ਬਈ, ਸੇਖੋਂ ਦਾ ਸਿਆਣਪਾਂ ਭਰਿਆ ਸਮਾਚਾਰ ਲੈ ਕੇ, थोड़ा सीन बना लो, एक सीन क्रिएट कर लो अपने दिमाग के अंदर, जे आ सीन तुहाडा क्रिएट हो गया दिमाग के अंदर तुहानू इहदे नावल याद रह जाणगे भाई। नावलों के नाम नू आपां एक तरतीबवार लगाता है भाई, वह एवें है भाई सेखों का सियाणपा भरिया समाचार लैके, जिहड़े कामे आपां कामिआं नू भेजदे आ समाचार लई, कामे ते जोधे वह किधर चले आ बारादरी वल, बारादरी वल तीजे पहर तक अंधी वाटी पहुंचे, वह हजे तक वह बारादरी नहीं पहुंचे, तीजे पहर तक अंधी वाट तक ही पहुंचे, पता नहीं कदों पहुंचे, ठीक है। तो अपने दिमाग के अंदर सीन होना चाहिए भाई,
ਸੇਖੋਂ ਦਾ ਜਿਹੜਾ ਸਿਆਣਪਾ ਭਰਾ ਸਮਾਚਾਰ ਹੈ, ਸੇਖੋਂ ਨੇ ਸਮਾਚਾਰ ਭੇਜਤਾ ਬਈ ਲਓ ਜੀ ਕਿਹਨੂੰ ਫੜਾਤਾ, ਕਾਮੇ ਤੇ ਯੋਧਿਆਂ ਨੂੰ ਫੜਾਤਾ। ਹੁਣ ਕਾਮੇ ਤੇ ਯੋਧੇ ਉਹ ਸਮਾਚਾਰ ਲੈ ਕੇ ਗਏ ਹੈ ਬਾਰਾਂ ਦਰੀ ਦੇ ਵੱਲ, ਪਰੰਤੂ ਉਹ ਤੀਜੀ ਪਹਿਰ ਤੱਕ ਅੱਧੀ ਵਾਟ ਹੀ ਉਹਨਾਂ ਨੇ ਪੂਰੀ ਕੀਤੀ ਹੈ ਬਈ, ਬਸ ਉਸ ਤੋਂ ਅੱਗੇ ਨਹੀਂ ਗਏ। ਤਾਂ ਹੁਣ ਇਹਨਾਂ ਨਾਲ ਆਪਾਂ ਨੂੰ ਆ ਜਾਏਗਾ ਬਈ ਅੱਗੇ ਗਿਆ, ਸੇਖੋਂ ਦਾ ਸਿਆਣਪਾ ਭਰਿਆ ਸਮਾਚਾਰ। ਤੇ ਇੱਕ ਤਾਂ ਹੋ ਗਿਆ ਸਿਆਣਪਾ, ਠੀਕ ਹੈ ਜੀ, ਕਹਾਣੀ ਸੰਗ੍ਰਹਿ ਸਿਆਣਪਾ ਹੋ ਗਿਆ, ਫਿਰ ਹੋ ਗਿਆ ਸਮਾਚਾਰ, ਆ ਹੋ ਗਿਆ ਜੀ ਸਮਾਚਾਰ। ਕੌਣ ਲੈ ਕੇ ਗਏ? ਕਾਮੇ ਤੇ ਯੋਧੇ। ਤਾਂ ਅਗਲਾ ਹੋ ਗਿਆ ਕਾਮੇ ਤੇ ਯੋਧੇ। ਫਿਰ ਬਾਰਾਂ ਦਰੀ, ਬਾਰਾਂ ਦਰੀ ਕਹਾਣੀ ਸੰਗ੍ਰਹਿ, ਤਾਂ ਆ ਰਹਾ ਬਾਰਾਂ ਦਰੀ ਵੱਲ ਗਏ ਹੈ, ਤੀਜੀ ਪਹਿਰ ਤਾਂ ਇੱਥੇ ਆ ਰਿਹਾ, ਤੀਜੀ ਪਹਿਰ। ਔਰ ਫਿਰ ਅਗਲਾ ਕਹਾਣੀ ਸੰਗ੍ਰਹਿ ਅੱਧੀ ਵਾਟ, ਤਾਂ ਇੱਥੇ ਹੈ ਅੱਧੀ ਵਾਟ। ਇਹ ਜਿਹੜਾ ਹੈ ਅੱਧੀ ਵਾਟ ਹੈ ਆਪਣੇ ਸਾਹਮਣੇ ਆ ਗਿਆ ਹੈ। ਇਸ ਤਰੀਕੇ ਨਾਲ ਜਦੋਂ ਆਪਣੇ ਦਿਮਾਗ ਸੇਖੋਂ ਆਊਗਾ, ਤਾਂ ਸੇਖੋਂ ਦਿਮਾਗ 'ਚ ਆਉਂਦੇ ਹੀ ਆਪਣੇ ਉਹ ਪਿਕਚਰ ਚੱਲ ਜੂਗੀ, ਉਹ ਸੀਨ ਚੱਲ ਜੂਗੀ। ਅਗਰ ਤੁਸੀਂ ਸੀਨ ਕ੍ਰੀਏਟ ਕਰ ਲੈਂਦੇ ਹੋ, ਐਵੇਂ ਕਰਤਾਰ ਸਿੰਘ ਦੁੱਗਲ ਦੇ ਮੈਂ ਜਿਹੜੇ ਤਿੰਨ ਟ੍ਰਿਕ ਦਿੱਸੇ ਸੀ ਉਹਦੇ ਵਿੱਚ ਤੁਸੀਂ ਸੀਨ ਕ੍ਰੀਏਟ ਕਰ ਲਿਆ, ਤਾਂ ਤੁਹਾਨੂੰ ਆਪੇ ਆਪ ਯਾਦ ਆ ਜਾਏਗਾ। ਸੀਨ ਕ੍ਰੀਏਟ ਪਿਕਚਰ ਇੱਕ ਦਿਮਾਗ ਦੇ ਅੰਦਰ ਤੁਸੀਂ ਬਣਾ ਲੈਂਦੇ ਹੋ, ਫਿਰ ਉਹ ਲੇਟ ਭੁੱਲਦੀ ਹੈ। ਔਰ ਜੇ ਤੁਸੀਂ ਐਵੇਂ ਯਾਦ ਕਰੋ ਤਾਂ ਸਿੱਧਾ ਯਾਦ ਕਰ ਲਿਓ, ਸਮਾਚਾਰ ਕਾਮੇ ਤੇ ਯੋਧੇ ਅੱਧੀ ਵਾਰ ਤੀਜੀ ਪੈਰ ਸਿਆਣਪਾ ਬਾਰਾਂ ਦਰੀ। ਔਰ ਨਹੀਂ ਤਾਂ ਤੁਹਾਡੇ ਦਿਮਾਗ ਦੇ ਅੰਦਰ ਆ ਸੀਨ ਹੈਗਾ ਬਈ ਸੇਖੋਂ ਦਾ ਸਿਆਣਪਾ ਭਰਿਆ ਸਮਾਚਾਰ ਲੈ ਕੇ ਕਾਮੇ ਤੇ ਯੋਧੇ ਬਾਰਾਂ ਦੜੀ ਵੱਲ ਤੀਜੀ ਪਹਿਰ ਅੱਧੀ ਵਾਟ ਹੀ ਗਏ, ਅਜੇ ਤੱਕ ਪਹੁੰਚੇ ਨਹੀਂ ਬੰਦੇ। ਤਾਂ ਜਦੋਂ ਇਹ ਦਿਮਾਗ ਤੁਹਾਡੇ ਆਊਗਾ ਬਈ ਉਹ ਸਮਾਚਾਰ ਲੈ ਕੇ ਗਏ ਹੈ ਬੰਦੇ ਪਹੁੰਚੇ ਨਹੀਂ, ਫਿਰ ਐਟੋਮੈਟਿਕ ਤੁਹਾਡੇ ਅੱਗੇ ਸਮਾਚਾਰ ਕਾਮੇ ਤੇ ਯੋਧੇ ਬਈ ਕੌਣ ਲੈ ਕੇ ਗਿਆ, ਤੀਜੀ ਪਹਿਰ ਬਾਰਾਂ ਦਰੀ ਵੱਲ ਗਏ ਹੈ, ਔਰ ਅੱਧੀ ਵਾਟ। ਇਹ ਚੀਜ਼ਾਂ ਐਟੋਮੈਟਿਕ ਤੁਹਾਡੇ ਯਾਦ ਆ ਜਾਣਗੀਆਂ, ਉਹਨਾਂ ਦੇ ਸਾਰੇ ਕਹਾਣੀ ਸੰਗ੍ਰਹਿ ਤੁਹਾਡੇ ਸਾਹਮਣੇ ਐਵੇਂ ਆ ਜਾਣਗੇ, ਸੇਖੋਂ ਸਮਾਚਾਰ ਕਾਮੇ ਤੇ ਯੋਧੇ ਬਾਰਾਂ ਦਰੀ ਅੱਧੀ ਵਾਟ ਤੀਜੀ ਪਹਿਰ, ਇਹ ਚੀਜ਼ਾਂ ਤੁਹਾਨੂੰ ਯਾਦ ਆ ਜਾਣਗੀਆਂ। ਉਸਨੇ ਅਜਿਹੀ ਕਹਾਣੀ ਮਾਡਲ ਦੀ ਸਥਾਪਨਾ ਕੀਤੀ ਹੈ ਜਿਸ ਨੂੰ ਆਦਰਸ਼ ਮੰਨ ਕੇ ਲੰਮਾ ਸਮਾਂ ਤੱਕ ਦੂਸਰੇ ਕਹਾਣੀਕਾਰ ਇਹ ਕਹਾਣੀ ਲਿਖਦੇ ਰਹੇ ਭਾਈ। ਉਹ ਪੱਛਮ ਸੋਰਟ ਸਟੋਰੀ ਦੇ ਰੂਪ ਨੂੰ ਸਹੀ ਅੰਦਾਜ਼ੇ 'ਚ ਸਮਝਣ 'ਚ ਕਾਮਯਾਬ ਹੋਇਆ ਸੀਗਾ, ਕਿਉਂਕਿ ਉਸਨੇ ਵਿਦਵਾਨ ਆਦਮੀ ਸੀ ਬਈ, ਔਰ ਪੱਛਮ ਦੀ ਸੋਰਟ ਸਟੋਰੀ ਨੂੰ ਉਹਨੇ ਚੰਗੀ ਤਰ੍ਹਾਂ ਪੜ੍ਹਿਆ ਹੋਇਆ ਸੀ, ਉਸ ਤੋਂ ਚੰਗੀ ਤਰ੍ਹਾਂ ਜਾਣੂ ਸੀ, ਔਰ ਉਸੇ ਮਾਡਲ 'ਤੇ ਆਧਾਰਿਤ ਉਸਨੇ ਕਹਾਣੀਆਂ ਲਿਖੀਆਂ। ਹੋਰ ਉਹ ਕਾਮਯਾਬ ਵੀ ਰਿਹਾ। ਬਾਅਦ ਵਾਲੇ ਲੋਕਾਂ ਨੇ ਸੇਖੋਂ ਦੇ ਐਸੀ ਮਾਡਲ ਨੂੰ, ਜਿਹੜੇ ਪੱਛਮ ਮਾਡਲ ਨੂੰ ਆਧਾਰ ਮੰਨ ਕੇ ਕਹਾਣੀਆਂ ਲਿਖੀਆਂ, ਔਰ ਉਹ ਵੀ ਕਾਮਯਾਬ ਹੋਏ। ਇਹ ਹੈ ਸੇਖੋਂ ਦੀ ਖਾਸੀਅਤ। ਦੇਖੋ ਸੇਖੋਂ ਦੀ ਪ੍ਰਸਿੱਧ ਕਹਾਣੀਆਂ ਦੀ ਅਗਰ ਗੱਲ ਕਰਾਂ ਮੈਂ, ਪੱਤਾ, ਕੀਟਾ ਅੰਦਰ ਕੀਟ, ਇੱਕ ਯੋਧੇ ਦਾ ਚਲਾਣਾ, ਪ੍ਰੇਮੀ ਦੇ ਨਿਆਣੇ, ਮੁੜ ਵਿਧਵਾ, ਹਲਵਾ, ਮੀਂਹ ਜਾਓ ਹਨੇਰੀ ਜਾਓ, ਪਾਤਾਲ ਦਾ ਬੰਦਾ, ਅਨੋਖੇ ਸਿੰਘ ਦੀ ਵੋਟੀ, ਬਾਬਾ ਜੈਮਲ, ਅਣਜੰਮੇ ਭੂਤਾਂ ਦੀ ਖੇਡ, ਇਹ ਇਹਦੀਆਂ ਪ੍ਰਸਿੱਧ ਕਹਾਣੀਆਂ ਨੇ। ਇਹਦੇ ਵਿੱਚੋਂ ਇੱਕ ਕਹਾਣੀ ਮੀਂਹ ਜਾਓ ਹਨੇਰੀ ਜਾਓ ਦੇ ਉੱਤੇ ਇੱਕ ਛੋਟੀ ਫਿਲਮ ਬਣੀ ਦੀ ਹੈ, ਸ਼ੋਰਟ ਫਿਲਮ। ਉਸ ਨੂੰ ਮੈਂ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਤੇ ਪਾਇਆ ਹੋਇਆ ਬਈ, 20-25 ਮਿੰਟ ਦੀ ਹੈ, ਤੁਸੀਂ ਉਸ ਨੂੰ ਵੇਖ ਲਿਓ। ਵੈਸੇ ਮੈਂ ਉਹਦੀ ਸੰਖੇਪ ਸਟੋਰੀ ਮੈਂ ਇੱਥੇ ਸੁਣਾ ਦੂੰਗਾ, ਤੁਸੀਂ ਉਹ ਵੇਖ ਲਓਗੇ, ਇੱਕ ਤਾਂ ਸ਼ੋਰਟ ਸਟੋਰੀ ਤੋਂ ਜਾਣੂ ਹੋ ਜਾਓਗੇ ਨਿੱਕੀ ਕਹਾਣੀ ਕੀ ਹੁੰਦੀ ਹੈ। ਔਰ ਮੈਂ ਤੁਹਾਨੂੰ ਕਿਹਾ ਵੀ ਸੀ ਨਿੱਕੀਆਂ ਕਹਾਣੀਆਂ ਇੱਕ ਦੋ ਪੜ੍ਹਿਓ ਬਈ, 10ਵੀਂ ਦੀ 12ਵੀਂ ਵਾਲੀ ਕਿਤਾਬ 'ਚ ਹੈਗੀਆਂ, ਤਾਂ ਉੱਥੋਂ ਹੀ ਤੁਸੀਂ ਜਾਣੇ ਹੋ ਜਾਓਗੇ ਬਈ ਆਹ ਨਿੱਕੀ ਕਹਾਣੀ ਹੈ। ਔਰ ਕੁਝ ਕਹਾਣੀਆਂ ਮੈਂ ਸੁਣਾ ਵੀ ਦਊਂਗਾ ਬਈ, ਉਸ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਵੀ ਸੇਖੋਂ ਹੈ ਜੋ ਕਿਸ ਤਰੀਕੇ ਦੀਆਂ ਕਹਾਣੀਆਂ ਲਿਖਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੜ ਵਿਧਵਾ ਦੀ, ਫਿਰ ਪੇਮੀ ਦੇ ਨਿਆਣੇ ਕਰਾਂਗੇ। ਪੇਮੀ ਦੇ ਨਿਆਣੇ ਆਪਣੀ ਬੋਰਡ ਦੀ ਕਿਤਾਬ ਦੇ ਅੰਦਰ ਹੈਗੀ ਹੈ ਬਈ, ਸੰਤ ਸਿੰਘ ਸੇਖੋਂ ਦੀ ਕਹਾਣੀ। ਮੁੜ ਵਿਧਵਾ, ਪੇਮੀ ਦੇ ਨਿਆਣੇ, ਤਾਂ ਇੱਕ ਅੱਧੀ ਕਹਾਣੀ ਹੋਰ ਵੇਖ ਲਵਾਂਗੇ ਬਈ। ਸਭ ਤੋਂ ਪਹਿਲਾਂ ਮੁੜ ਵਿਧਵਾ ਦੀ ਗੱਲ ਕਰਦੇ ਹਾਂ। ਇੱਕ ਕੁੜੀ ਹੁੰਦੀ ਹੈ, ਉਹਦਾ ਘਰ ਵਾਲਾ ਮਰ ਜਾਂਦਾ ਹੈ ਬਈ, ਉਹਦੇ ਕੋਲ ਇੱਕ ਨਿੱਕਾ ਜਿਹਾ ਬੱਚਾ ਵੀ ਹੁੰਦਾ ਹੈ, ਔਰ ਉਹ ਆਪਣੇ ਮਾਂ ਨਾਲ ਜਾਂ ਸੱਸ ਨਾਲ ਬਈ ਗੱਡੀ ਸਫ਼ਰ ਕਰ ਰਹੀ ਹੁੰਦੀ ਹੈ। ਹੁਣ ਉਹ ਗੱਡੀ ਸਫ਼ਰ ਕਰ ਰਹੀ ਹੈ, ਉਹਦੀ ਗੋਦ 'ਚ ਬੱਚਾ ਹੈ, ਔਰ ਉਹਦੇ ਨਾਲ ਹੈ ਜੋ ਬਜ਼ੁਰਗ, ਉਹ ਨਾਲ ਬੈਠੇ ਹੋਏ ਨੇ। ਕੁਛ ਦੇਰ ਬਾਅਦ ਇੱਕ ਮੁੰਡਾ ਹੈ ਜੋ ਗੱਡੀ ਵਿੱਚ ਆਉਂਦਾ ਹੈ,
ਉਹ ਉੱਥੇ ਸਾਹਮਣੇ ਬਹਿ ਜਾਂਦਾ ਹੈ। ਥੋੜ੍ਹੀ ਜਿਹੀ ਖਿੱਚ ਹੈ ਜੋ ਪੈਦਾ ਹੋ ਜਾਂਦੀ ਹੈ, ਉਹ ਮੁੰਡਾ ਹੈ ਉਹਨੂੰ ਵੇਖਦਾ ਹੈ ਪਰ ਉਹ ਮੁੰਡੇ ਨੂੰ ਨਹੀਂ ਵੇਖਦੀ। ਫਿਰ ਉਹ ਮੁੰਡਾ ਥੋੜ੍ਹੀ ਜਿਹੀ ਗੱਲਬਾਤ ਤੋਰਦਾ ਹੈ ਉਸ ਬਜ਼ੁਰਗ ਦੇ ਨਾਲ ਜਿਹੜੀ ਉਹ ਵਿਧਵਾ ਔਰਤ ਹੈ ਉਹਦੇ ਨਾਲ ਬੈਠੀ ਹੈ। ਉਹ ਫਿਰ ਉਸ ਨਾਲ ਗੱਲ ਕਰਨ ਲੱਗ ਜਾਂਦੀ ਹੈ, ਬਈ ਜਿਹੜੀ ਬਜ਼ੁਰਗ ਹੈ ਉਹਦੇ ਨਾਲ ਗੱਲ ਕਰਨ ਲੱਗ ਜਾਂਦੀ ਹੈ। ਫਿਰ ਉਹ ਕਹਿੰਦੀ ਬੱਚਾ ਬੜਾ ਪਿਆਰਾ ਹੈ, ਫਿਰ ਉਹ ਬੱਚਾ ਕੀ ਕਹਿੰਦੇ ਹੈ ਕਿ ਨਾਲ ਖੇਡਣ ਲੱਗ ਜਾਂਦਾ ਹੈਗਾ। ਫਿਰ ਬੱਚਾ ਵਾਪਸ ਉਸ ਨੂੰ ਦੇ ਦਿੰਦਾ ਹੈ। ਹੁਣ ਉਹ ਜਿਹੜੀ ਵਿਧਵਾ ਔਰਤ ਹੈ ਉਹ ਵੀ ਥੋੜ੍ਹਾ ਉਸਦੀ ਤਰਫ ਦੇਖ ਰਹੀ ਹੈ ਬਈ, ਉਸ ਮੁੰਡੇ ਦੀ ਤਰਫ। ਹੁਣ ਥੋੜ੍ਹੀ ਜਿਹੀ ਖਿੱਚ ਪੈਦਾ ਹੋ ਗਈ ਹੈ ਬਈ, ਥੋੜ੍ਹੀ ਖਿੱਚ ਹੈ ਉਹਨਾਂ ਵਿੱਚ ਪੈਦਾ ਹੋ ਗਈ ਹੈ। ਔਰ ਫਿਰ ਹੁਣ ਗੱਲਾਂ ਹੈ ਜੋ ਤੁਰ ਪਈਆਂ, ਗੱਲਾਂ ਕਰਨ ਲੱਗ ਗਿਆ, ਉਹ ਉਸਨੂੰ ਵੇਖਦਾ ਹੈ, ਉਹ ਵੀ ਥੋੜ੍ਹਾ ਥੋੜ੍ਹਾ ਉਸਨੂੰ ਵੇਖਦੀ ਹੈ। ਤਾਂ ਜਿਹੜੀ ਅੰਦਰ ਆਉਂਦੇ ਇੱਕ ਦੁਬਾਰਾ ਫਿਰ ਇੱਕ ਆਉਂਦਾ ਹੈ ਬਈ, ਖੁਸ਼ੀਆਂ ਉਹਦੇ ਅੰਦਰ ਦਿਲ 'ਚ ਪ੍ਰਵੇਸ਼ ਕਰ ਗਈਆਂ ਉਸ ਕੁੜੀ ਦੇ। ਹੁਣ ਇਸ ਤਰੀਕੇ ਨਾਲ ਗੱਲਾਂ ਬਾਤਾਂ ਦਾ ਦੌਰ ਅੱਗੇ ਚੱਲਦਾ ਹੈ। ਔਰ ਫਿਰ ਦੁਬਾਰਾ ਹੁਣ ਉਹ ਅਗਲੀ ਵਾਰ ਕੀ ਕਹਿੰਦਾ ਕਿ ਮੁੰਡਾ ਉਹਦੀ ਗੋਦ ਦੇ ਵਿੱਚੋਂ ਚੱਕਦਾ ਹੈ, ਉਸ ਕੁੜੀ ਦੀ ਗੋਦ ਦੇ ਵਿੱਚੋਂ ਮੁੰਡਾ ਚੱਕਦਾ ਹੈ। ਔਰ ਇਸ ਵਾਰ ਉਹਦਾ ਹੱਥ ਹੈ ਉਸ ਵਿਧਵਾ ਔਰਤ ਦੇ ਹੱਥ ਨਾਲ ਖਹਿ ਜਾਂਦਾ ਹੈ ਬਈ। ਔਰ ਇੱਕ ਚਰਨਾਹਟ ਜੀ, ਇੱਕ ਕਰੰਟ ਜਿਹਾ ਉਹਦੇ ਅੰਦਰ ਪੈਦਾ ਹੁੰਦਾ ਹੈ ਬਈ। ਔਰ ਉਹਦੀਆਂ ਜਿਹੜੀਆਂ ਸੋਈਆਂ ਹੋਈਆਂ ਸੁਪਨੇ ਆ ਉਹ ਜਾਗ ਪੈਂਦੇ ਹੈ। ਫਿਰ ਉਹ ਬੱਚੇ ਨੂੰ ਵੇਖਦਾ ਹੈ, ਕਰਦਾ ਹੈ, ਗੱਲਾਂ ਕਰਦਾ ਹੈ, ਔਰਤ ਨਾਲ ਗੱਲਾਂ ਕਰਦਾ ਹੈ। ਅਤੇ ਇਸ ਤਰੀਕੇ ਨਾਲ ਸਿਲਸਿਲਾ ਅੱਗੇ ਚੱਲਦਾ ਹੈ। ਹੁਣ ਉਹ ਥੋੜ੍ਹੀ ਜਿਹੀ ਹੋਰ ਸੁਖਾਲੀ ਹੋ ਗਈ ਹੈ। ਹੁਣ ਇੱਕ ਜਗ੍ਹਾ ਜਿਹੜੀ ਬਜ਼ੁਰਗ ਹੈ ਜੋ ਉਹ ਥੋੜ੍ਹੀ ਪਰਾਂ ਚਲੀ ਜਾਂਦੀ ਹੈ ਬਈ ਕਿਸੇ ਕਾਰਨਵਸ, ਅਤੇ ਹੁਣ ਉਹ ਕੀ ਕਹਿੰਦੇ ਹੈ ਕਿ ਦੁਬਾਰਾ ਫਿਰ ਉਸਦਾ ਹੱਥ ਫੜ ਲੈਂਦਾ ਹੈ ਬਈ, ਉਹ ਬੰਦਾ ਹੈ ਜਿਹੜਾ ਉਹਦਾ ਹੱਥ ਹੱਥ ਨਾਲ ਖਹਿੰਦਾ ਹੈ। ਔਰ ਕਈ ਦੇਰ ਉਹ ਛੋਟੀਆਂ ਮੋਟੀਆਂ ਥੋੜ੍ਹੀਆਂ ਗੱਲਾਂ ਜੀਆਂ ਮਾਰਦੇ ਹੈ ਬਈ, ਦੋਨੋਂ ਆਪਸ ਵਿੱਚ ਗੱਲਾਂ ਮਾਰਦੇ ਆ। ਉਹਨੂੰ ਫਿਰ ਐਵੇਂ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਹੋਈ ਹੈ ਉਸ ਵਿਧਵਾ ਔਰਤ ਨੂੰ। ਫਿਰ ਉਹ ਜਨਾਨੀ ਆਉਂਦੀ ਹੈ, ਫਿਰ ਉਹ ਬੱਚਾ ਉਸਨੂੰ ਫੜਾ ਦਿੰਦਾ ਹੈਗਾ। ਫਿਰ ਉਹ ਉਸਦੇ ਪਿੰਡ ਬਾਰੇ ਪੁੱਛਦਾ ਵੀ ਤੁਹਾਡਾ ਪਿੰਡ ਕੀ ਸੀ, ਇਹ ਹੈ ਵੋ ਹੈ, ਐਵੇਂ ਪੁੱਛਦਾ ਹੈ। ਔਰ ਆਪਣਾ ਦੱਸਦਾ ਹੈ, ਮੈਂ ਉੱਥੇ ਪੜ੍ਹਦਾ ਹੈਗਾ, MBA 'ਚ ਪੜ੍ਹਦਾ। ਫਿਰ ਉਹ ਕਹਿੰਦਾ ਤੂੰ ਤਾਂ ਵੱਡਾ ਅਫਸਰ ਲੱਗੇਗਾ। ਫਿਰ ਉਹ ਦੱਸਦਾ ਬਈ ਮੇਰਾ ਜਿਹੜਾ ਪੁੱਤ ਸੀਗਾ ਉਹ ਵੀ 100 ਰੁਪਏ ਤਨਖਾਹ ਲੈਂਦਾ ਸੀ, ਬਾਬੂ ਲੱਗਿਆ ਹੋਇਆ ਸੀਗਾ। ਇਸ ਤਰੀਕੇ ਨਾਲ ਗੱਲਾਂ ਬਾਤਾਂ ਆਉਂਦੀਆਂ ਨੇ। ਹੁਣ ਉਸ ਤਰਫ ਦੇਖ ਰਿਹਾ ਹੈ ਪਰ ਉਹ ਜਿਹੜੀ ਜਨਾਨੀ ਹੈ ਉਹ ਉਸ ਤਰਫ ਨਹੀਂ ਵੇਖ ਰਹੀ। ਔਰ ਇਸ ਤਰੀਕੇ ਨਾਲ ਜਿਹੜਾ ਸਿਲਸਿਲਾ ਕਦੇ ਵੇਖ ਲਿਆ ਕਦੇ ਨਹੀਂ ਵੇਖਿਆ, ਐਵੇਂ ਚੱਲ ਰਿਹਾ। ਔਰ ਫਿਰ ਉਹ ਕੀ ਕਹਿੰਦੇ ਹੈ ਕਿ ਸਟੇਸ਼ਨ ਤੋਂ ਥੱਲੇ ਉਤਰ ਜਾਂਦਾ ਹੈ ਉਹ ਮੁੰਡਾ। ਔਰ ਫਿਰ ਉਸ ਤਰਫ ਦੇਖਦਾ ਦੇਖਦਾ ਗੱਡੀ ਚਲੀ ਜਾਂਦੀ ਹੈ। ਹੁਣ ਉਹ ਜਿਹੜੀ ਵਿਧਵਾ ਔਰਤ ਹੈ ਉਹ ਇਹ ਮਹਿਸੂਸ ਕਰਦੀ ਹੈ ਕਿ ਮੈਂ ਅੱਜ ਇੱਕ ਵਾਰ ਫਿਰ ਦੁਬਾਰਾ ਵਿਧਵਾ ਹੋ ਗਈ ਪਈ। ਤਾਂ ਹੀ ਇਸ ਕਹਾਣੀ ਦਾ ਨਾਮ ਹੈ ਮੁੜ ਵਿਧਵਾ। ਹੁਣ ਅਗਲੀ ਜੀ ਕਹਾਣੀ ਲਈਏ ਬਈ, ਪੇਮੀ ਦੇ ਨਿਆਣੇ। ਸੰਖੇਪ ਚ ਲੈ ਦਿੰਦੇ, ਫਿਰ ਬਾਅਦ ਜਦੋਂ ਆਪਾਂ ਕਰਾਂਗੇ ਤਾਂ ਹੋਰ ਦੱਸ ਦੇਵਾਂਗੇ। ਦੋ ਬੱਚੇ ਹੁੰਦੇ ਨਿੱਕੇ, ਉਹ ਖੇਤ ਵਿੱਚ ਰੋਟੀ ਦੇਣ ਜਾਂਦੇ ਆ ਬਈ। ਖੇਤ 'ਚ ਰੋਟੀ ਦੇਣ ਜਾਂਦੇ ਆ ਦੋਨੋਂ, ਇੱਕ ਦੂਜੇ ਛੋਟੇ ਬੱਚੇ ਜਾ ਰਹੇ ਆ। ਔਰ ਉਹਨਾਂ ਨੂੰ ਡਰ ਲੱਗ ਰਿਹਾ ਬਈ, ਰਾਸਤੇ ਜਰਨੈਲੀ ਸੜਕ ਹੈ, ਜਰਨੈਲੀ ਸੜਕ, ਵੱਡੀ ਸੜਕ ਬਣੀ ਹੋਈ ਹੈ ਜਿਸ 'ਤੇ ਫੌਜਾਂ ਵਗੈਰਾ ਇੱਧਰ ਉੱਧਰ ਜਾਂਦੀਆਂ ਹੈ। ਪੁਰਾਣੇ ਸਮੇਂ ਜਰਨੈਲੀ ਸੜਕ ਬਣਾਈ ਜਾਂਦੀ ਸੀ ਬਈ, ਜਲਦੀ ਫੌਜਾਂ ਇੱਧਰ ਤੋਂ ਇੱਧਰ ਜਾ ਸਕਣ ਔਰ ਸਿਸਟਮ ਸਹੀ ਤਰੀਕੇ ਨਾਲ ਚੱਲ ਸਕੇ। ਅੰਗਰੇਜ਼ਾਂ ਨੇ ਬਣਾਈ ਸੀ ਆ, ਅਤੇ ਉਹ ਡਰਦੇ ਸੀ ਜਰਨੈਲੀ ਸੜਕ ਪਾਰ ਕਰਨ ਵਾਸਤੇ ਬਈ, ਇਹ ਪਾਰ ਕਰਨੀ ਬੜੀ ਔਖੀ ਹੈ, ਕੋਈ ਫੜ ਕੇ ਨਾ ਲੈ ਜੇ। ਹੋਰ ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਮਨ 'ਚ ਖਿਆਲ ਆਉਂਦੇ ਸੀ, ਕੋਈ ਰਾਠੇ ਨਾ ਆ ਜੇ, ਕੋਈ ਰਾਸੇ ਨਾ ਆ ਜੇ, ਕੋਈ ਵੱਡੇ ਮੱਕੂ ਬੰਦੇ ਨਾ ਜਾਣ, ਸਾਨੂੰ ਚੱਕ ਕੇ ਨਾ ਲੈ ਜਾਣ। ਐਵੇਂ ਇੱਕ ਬੰਦਾ ਫਿਰ ਉੱਧਰ ਆਉਂਦਾ ਹੈ, ਭੋਲਾ ਜਾ, ਉਹ ਸੋਚਦੇ ਆ ਚਲੋ ਇਹ ਬੰਦਾ ਆਉਂਦਾ, ਆਪਾਂ ਨੂੰ ਜਾਣਕਾਰੀ ਲੱਗਦਾ ਪਿੰਡ ਦਾ, ਇਹਦੇ ਭਰੋਸੇ ਭਰੋਸੇ ਆਪਣੇ ਟੱਪ ਜਾਂਗੇ। ਪਰ ਉਹ ਬੰਦਾ ਉੱਧਰ ਮੁੜ ਜਾਂਦਾ। ਫਿਰ ਉਹ ਇੱਕ ਕਹਾਣੀ ਛੇੜ ਲੈਂਦੀ ਹੈ ਜਿਹੜੀ ਉਹ ਕੁੜੀ ਹੁੰਦੀ ਹੈ, ਬਈ ਮੇਰਾ ਭਰਾ ਕਿਤੇ ਡਰ ਨਾ ਜਾਵੇ। ਤਾਂ ਐਵੇਂ ਕਰਕੇ ਉਹ ਕਹਾਣੀ ਚੱਲਦੀ ਹੈ, ਕਹਾਣੀ ਵੀ ਖਤਮ ਹੋ ਜਾਂਦੀ ਹੈ, ਉਹ ਡਰਦੇ ਹੈ। ਫਿਰ ਉਹ ਸੋਚਦੇ ਆ ਭਰਾਵਾ ਆਪਾਂ ਕਿਵੇਂ ਸੜਕ ਪਾਰ ਕਰਾਂਗੇ, ਖੇਤ ਜਾਣਾ ਹੈ ਰੋਟੀ ਦੇਣ। ਫਿਰ ਉਹ ਕਹਿੰਦੇ ਆਪਾਂ ਐਵੇਂ ਕਰਾਂਗੇ, ਜੇ ਆਪਾਂ ਨੂੰ ਕਿਸੇ ਨੇ ਪਕੜ ਲਿਆ ਤੇ ਆਪਾਂ ਕਹਿ ਦਾਂਗੇ ਬਈ ਅਸੀਂ ਤਾਂ ਪੇਮੀ ਦੇ ਨਿਆਣੇ ਹੈ, ਸਾਨੂੰ ਛੱਡ ਦਿਓ। ਤੇ ਜਿਹੜਾ ਬੰਦਾ ਆਪਾਂ ਨੂੰ ਕਹੂਗਾ ਉਹ ਫਿਰ ਕਹਿੰਦੇ ਚੱਲ ਬੜੀ ਆ, ਆਪਾਂ ਕਹਿ ਦਾਂਗੇ ਉਸ ਤਾਂ ਪੇਮੀ ਦੇ ਨਿਆਣੇ। ਪੇਮੀ ਉਹਨਾਂ ਦੀ ਮਾਂ ਦਾ ਨਾਮ ਹੈ।
ਉਹਨਾਂ ਦੀ ਮਾਂ ਦਾ ਨਾਮ ਹੈ, ਉਹਨਾਂ ਦੀ ਆਸਥਾ ਇੰਨੀ ਜ਼ਿਆਦਾ ਆਪਣੀ ਮਾਂ ਦੇ ਅੰਦਰ, ਔਰ ਦੋਨੋਂ ਬੱਚੇ ਆ ਜਿਹੜੇ ਉਹ ਪੱਕਾ ਕਰ ਲੈਂਦੇ ਆ, ਕਹਿੰਦੇ ਕਿਸੇ ਫੜ ਲਿਆ ਤੇ ਆਪਾਂ ਕਹਿ ਦਾਂਗੇ ਅਸੀਂ ਤਾਂ ਬਈ ਪੇਮੀ ਦੇ ਨਿਆਣੇ ਆ ਸਾਨੂੰ ਛੱਡ ਦਿਓ ਤੇ ਲੋਕ ਸਾਨੂੰ ਛੱਡ ਦੇਣਗੇ। ਇਹ ਉਹਨਾਂ 'ਚ ਆਸ ਬੜੀ ਪੱਕੀ ਹੋ ਜਾਂਦੀ ਹੈ ਆਪਣੀ ਮਾਂ ਦੇ ਪ੍ਰਤੀ, ਉਹਨਾਂ ਦੀ ਸ਼ਰਧਾ ਦੇਖੋ ਔਰ ਉਹ ਸਭ ਕੁਛ ਦੇਖੋ ਔਰ ਕਿੰਨੀ ਸਟਰੋਂਗ ਮਾਈਂਡ ਰੱਖ ਲੈਂਦੇ ਆ, ਔਰ ਉਹ ਜਰਨਲ ਸੜਕ ਹੈ ਜਿਹੜੀ ਪਾਰ ਕਰ ਜਾਂਦੇ ਆ, ਖੇਤ ਪਹੁੰਚ ਜਾਂਦੇ ਆ। ਔਰ ਦੇਖੋ ਇੱਕ ਇੱਕ ਆਹ ਦਿਖਾਇਆ ਗਿਆ, ਦੇਖੋ ਕਿਸ ਤਰੀਕੇ ਨਾਲ ਬੱਚਿਆਂ ਦੀ ਸੋਚ ਔਰ ਉਹ ਕਿਸ ਤਰੀਕੇ ਨਾਲ ਜਿਹੜੀ ਹੈ ਉਹ ਸੜਕ ਹੈ ਪਾਰ ਕਰ ਜਾਂਦੇ ਆ ਭਾਈ। ਆਹ ਹੈ ਪੇਮੀ ਦੇ ਨਿਆਣੇ। ਅਗਲੀ ਜਿਹੜੀ ਕਹਾਣੀ ਹੈ ਮੀਂਹ ਜਾਓ ਹਨੇਰੀ ਜਾਓ, ਉਹ ਵੀ ਮੈਂ ਸੰਖੇਪ ਸਰੂਪ ਦੱਸ ਦਿੰਦਾ, ਤੁਸੀਂ ਜਿਹੜੀ ਟੈਲੀਗ੍ਰਾਮ ਚੈਨਲ 'ਤੇ ਜਾ ਕੇ ਉੱਥੇ ਆ ਸ਼ੋਰਟ ਫਿਲਮ ਹੈ ਵੇਖ ਸਕਦੇ ਹੋ। ਬਸੰਤ ਕੌਰ ਨਾਂ ਦੀ ਇੱਕ ਜਨਾਨੀ ਹੁੰਦੀ ਹੈ ਬਾਈ, ਉਸਦਾ ਕਰਾਲਾ ਹੁੰਦਾ ਹੈ ਮੰਗਲ ਸਿੰਘ। ਮੰਗਲ ਸਿੰਘ ਦੇ ਉੱਤੇ ਕਰਜ਼ਾ ਹੋ ਜਾਂਦਾ, ਮੰਗਲ ਸਿੰਘ ਦੇ ਉੱਤੇ ਕਰਜ਼ਾ ਹੋ ਜਾਂਦਾ, ਔਰ ਕਰਜ਼ਾ ਹੋਣ ਤੋਂ ਬਾਅਦ ਉਹ ਜ਼ਮੀਨ ਹੁੰਦੀ ਹੈ ਥੋੜ੍ਹੀ, ਕਰਜ਼ਾਈ ਹੋ ਜਾਂਦਾ, ਫਿਰ ਉਹ ਫੈਸਲਾ ਲੈਂਦਾ ਮੈਂ ਫੌਜ 'ਚ ਭਰਤੀ ਹੋ ਜਾਂਦਾ, ਔਰ ਉਹ ਫੌਜ ਦੇ ਵਿੱਚ ਭਰਤੀ ਹੋ ਜਾਂਦਾ ਹੈ। ਫੌਜ ਦੇ ਵਿੱਚ ਉਹਨੂੰ ਚੰਗੀ ਤਨਖਾਹ ਮਿਲਦੀ ਹੈ ਔਰ ਧੀਰੇ ਧੀਰੇ ਉਹਦਾ ਕਰਜ਼ਾ ਹੈ ਜੋ ਉਹ ਉਤਰ ਜਾਂਦਾ ਹੈ ਭਾਈ ਉਸਦਾ। ਹੁਣ ਕੀ ਹੈ, ਉਹ ਫੌਜ ਦੇ ਵਿੱਚ ਚਲਾ ਗਿਆ ਔਰ ਬਸੰਤ ਕੌਰ ਹੈ ਹੁਣ ਉਹਨੂੰ ਸਾਰਾ ਜਿਹੜਾ ਕੰਮ ਹੈ ਉਹ ਬਸੰਤ ਕੌਰ ਨੂੰ ਨਜਿੱਠਣਾ ਪੈ ਰਿਹਾ ਹੈ ਭਾਈ। ਤੇ ਬਸੰਤ ਕੌਰ ਦੀ ਜਿਹੜੀ ਸੱਸ ਹੈ ਮਹਾਂ ਕੌਰ, ਔਰ ਉਹਦਾ ਘਰ ਵਾਲਾ ਹੈ ਮੰਗਲ ਸਿੰਘ। ਮੰਗਲ ਸਿੰਘ ਫੌਜ 'ਚ ਭਰਤੀ ਹੋ ਗਿਆ, ਹੁਣ ਬਸੰਤ ਕੌਰ ਰੋਜ਼ ਹੈ ਜਾਂਦੀ ਹੈ ਪੱਠੇ ਲੈਣ ਲਈ ਪਸ਼ੂਆਂ ਦੇ ਲਈ। ਮਹਾਂਕੌਰਨ ਰੋਜ਼ ਸਮਝਾਉਂਦੀ ਹੈ ਬਈ ਆਪਣਾ ਪਿੰਡ ਬੜਾ ਮਾੜਾ ਹੈ, ਆਪਣੇ ਪਿੰਡ ਦੇ ਜਿਹੜੇ ਉਹ ਜ਼ਮੀਂਦਾਰਾਂ ਦਾ ਮੁੰਡਾ ਹੈ ਗੁਰਦੇਵ ਉਹ ਬੜਾ ਮਾੜਾ ਹੈ, ਬਚ ਕੇ ਰਹੀ, ਇੱਕ ਵਾਰ ਇੱਜ਼ਤ ਚਲੀ ਗਈ ਤਾਂ ਵਾਪਸ ਹੱਥ ਨਹੀਂ ਆਉਣੀ, ਸਮਝ ਜਾ ਯੇ ਵੋ, ਹਰ ਜਿਹੜੀਆਂ ਸੱਸਾਂ ਸਮਝਾਉਂਦੀਆਂ ਬਈ ਉਸ ਤਰੀਕੇ ਨਾਲ, ਸੱਸਾਂ ਮਾਵਾਂ ਜਿਹੜੀਆਂ ਆਪਣੀਆਂ ਕੁੜੀਆਂ ਨੂੰ ਸਮਝਾਉਂਦੀਆਂ ਉਸ ਤਰੀਕੇ ਦਾ ਉਹ ਲੈਕਚਰ ਆਪਣੇ ਨੂੰਹ ਨੂੰ ਦਿੰਦੀ ਹੈ। ਉਹ ਕਹਿੰਦੀ ਮਾਂ ਤੂੰ ਪਰਵਾਹ ਨਾ ਕਰ, ਤੇ ਉਹ ਜਾਂਦੀ ਹੈ ਪੱਠੇ ਲੈਣ। ਰਾਸਤੇ 'ਚ ਫਿਰ ਉਹ ਗੁਰਦੇਵ ਸਿੰਘ ਜੀ ਅੱਗੇ ਤਿਆਰ ਖੜੇ ਹੁੰਦੇ ਹੈ, ਜ਼ਮੀਂਦਾਰਾਂ ਦਾ ਜਿਹੜਾ ਮੁੰਡਾ ਹੈ ਉਹ ਖੜਾ ਹੁੰਦਾ ਹੈ, ਉਹ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੈ, ਕਹਿੰਦਾ ਕਿੱਦਾਂ ਸੋਹਣੇ ਹੋ, ਤੇ ਉਹ ਬੁਲਾਉਂਦੀ ਨਹੀਂ ਔਰ ਚਲੀ ਜਾਂਦੀ ਹੈ। ਦੂਜੇ ਦਿਨ ਫਿਰ ਉਹ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੈ ਔਰ ਗੱਲ ਛੇੜਦਾ ਹੈ ਕਦੋਂ ਆਊਗਾ ਮੰਗਲ ਸਿੰਘ ਜੀ, ਉਹ ਜਵਾਬ ਨਹੀਂ ਉਹਨੇ ਟੱਪ ਜਾਂਦੀ ਹੈ। ਫਿਰ ਉਹ ਖੰਗੂਰੇ ਮਾਰਦਾ ਬਈ, ਖੰਗੂਰੇ ਮਾਰ ਕੇ ਰੋਜ਼ ਉਹਨੂੰ ਛੇੜਦਾ। ਫਿਰ ਧੀਰੇ ਧੀਰੇ ਕੀ ਹੈ ਕਿ ਉਹ ਵੀ ਜਿਹੜੀ ਹੈ ਥੋੜ੍ਹਾ ਜਿਹਾ ਉਹਦਾ ਮਨ ਹੈ ਪੋਜ਼ਿਟਿਵ ਹੁੰਦਾ ਹਲਕਾ ਜਿਹਾ। ਫਿਰ ਉਹ ਜਾਂਦਾ, ਸਤਿ ਸ਼੍ਰੀ ਅਕਾਲ ਬੁਲਾਉਂਦਾ, ਗੱਲਾਂ ਗੁੱਲਾਂ ਉਰਾਂ ਪਰਾਂ ਦੀਆਂ ਮਾਰਦਾ ਉਹਦੇ ਨਾਲ, ਔਰ ਫਿਰ ਪੱਠੇ ਚੁਕਾਉਣ ਦੇ ਬਹਾਨੇ ਉਹਦੇ ਨਾਲ ਗੱਲ ਕਰਦਾ, ਪੱਠੇ ਚੁਕਾ ਦਿੰਦਾ। ਫਿਰ ਅਗਲੇ ਦਿਨ ਫਿਰ ਉਹ ਪੱਠੇ ਚੁਕਾਉਣ ਆ ਜਾਂਦਾ, ਉਹਦੇ ਹੱਥ ਉੱਤੇ ਲਾ ਦਿੰਦਾ ਹੈਗਾ। ਤਾਂ ਫਿਰ ਹੁਣ ਕੀ ਹੈ ਕਿ ਉਹ ਥੋੜ੍ਹੀ ਜਿਹੀ ਉਹਦਾ ਰੁਝਾਨ ਹੈ ਥੋੜ੍ਹਾ ਜਿਹਾ ਹੋਇਆ, ਜ਼ਿਆਦਾ ਨਹੀਂ ਥੋੜ੍ਹਾ ਜਿਹਾ ਰੁਝਾਨ ਹੈ। ਹੁਣ ਉਹ ਕੀ ਸੋਚਦੀ ਹੈ ਕਿ ਅਗਲੇ ਦਿਨ ਉਹ ਨਵਾਂ ਸੂਟ ਹੈ ਜਿਹੜੀ ਉਹਦੇ ਪੈਸੇ ਆ ਚੁੱਕੇ ਆ, ਪੈਸੇ ਆਉਣ ਤੋਂ ਬਾਅਦ ਨਵਾਂ ਸੂਟ ਪਾ ਕੇ ਜਾਂਦੀ ਹੈ, ਉਹ ਕਹਿੰਦੀ ਹੁਣ ਮੈਂ ਨਵਾਂ ਸੂਟ ਪਾ ਕੇ ਜਾਊਂਗੀ ਨਾ ਤਾਂ ਜਿਹੜਾ ਗੁਰਦੇਵ ਸਿੰਘ ਹੈ ਉਹਦਾ ਖੰਗੂਰਾ ਨਹੀਂ ਨਿਕਲਣਾ, ਉਹਦਾ ਤਾਂ ਹੌਂਕਾ ਨਿਕਲ ਜਾਏਗਾ। ਔਰ ਅਗਲੇ ਦਿਨ ਫਿਰ ਉਹ ਜਦੋਂ ਜਾਂਦੀ ਹੈ ਤਾਂ ਗੁਰਦੇਵ ਸਿੰਘ ਹੈ ਉਹ ਫਿਰ ਖੰਗੂਰਾ ਨਹੀਂ ਮਾਰਦਾ, ਉਹ ਜਿਵੇਂ ਸੋਚਦੀ ਉਵੇਂ ਹੀ ਹੁੰਦਾ। ਉਹ ਥੋੜ੍ਹੀ ਹੱਸਦੀ ਜੀ ਹੈਗੀ ਹੈ, ਥੋੜ੍ਹੀ ਜਿਹੀ ਮਤਲਬ ਲਾਈਨ ਦੇ ਦਿੰਦੀ ਹੈ ਉਹਨੂੰ, ਹੱਸਦੀ ਜੀ ਹੈ, ਹੋਰ ਫਿਰ ਉਹ ਗੱਲਬਾਤ ਕਰਦਾ ਔਰ ਉਹ ਚੁਕਾ ਦਿੰਦਾ। ਮਤਲਬ ਇੱਥੇ ਆ ਕੇ ਐਵੇਂ ਲੱਗਦਾ ਕਿ ਜਿਵੇਂ ਉਹਦਾ ਚੁਕਾਓ ਹੈ ਥੋੜ੍ਹਾ ਜਿਹਾ ਉਸ ਤਰਫ ਹੋਇਆ ਹੈ, ਥੋੜ੍ਹਾ ਹੋਇਆ। ਪਰ ਅਗਲੇ ਹੀ ਦਿਨ ਫਿਰ ਉਹ ਪਾਸਲਾਬਾਜ਼ੀ ਕਰਦੀ ਹੈਗੀ ਹੈ, ਉਹਦੀ ਸੱਸ ਬਈ ਐਵੇਂ ਨਹੀਂ ਕਰਨਾ, ਇਹ ਨਹੀਂ ਕਰਨਾ, ਵੋ ਨਹੀਂ ਕਰਨਾ, ਤਾਂ ਇਸ ਤਰੀਕੇ ਨਾਲ। ਰਾਤੀ ਉਹਨੂੰ ਸੁਪਨਾ ਵੀ ਆਉਂਦਾ, ਭੈੜਾ ਸੁਪਨਾ ਆਉਂਦਾ, ਰਾਤੀ ਉਹਨੂੰ ਸੁਪਨਾ ਆਉਂਦਾ ਬਈ ਉਹ ਹੋਰ ਗੁਰਦੇਵ ਹੈ ਜਿਹੜੇ ਉਹਨਾਂ ਦੀ ਸੈਟਿੰਗ ਹੋ ਗਈ ਹੈ। ਫਿਰ ਉਹ ਰਾਤੀ ਇੱਕਦਮ ਜਾਗਦੀ ਹੈ ਕਿ ਨਹੀਂ ਨਹੀਂ ਐਵੇਂ ਨਹੀਂ ਹੋ ਸਕਦਾ, ਮੈਂ ਇਹ ਨਹੀਂ ਕਰ ਸਕਦੀ। ਮਨ 'ਚ ਫਿਰ ਆਪਣੇ ਆਪ ਨੂੰ ਪੱਕਾ ਕਰਦੀ ਹੈ। ਫਿਰ ਉਹਦੀ ਸੱਸ ਹੈ, ਕਹਿੰਦੀ ਕੀ ਗੱਲ ਹੋ ਗਈ? ਉਹ ਕਹਿੰਦੀ ਮੈਨੂੰ ਸੁਪਨਾ ਆਇਆ। ਉਹ ਕਹਿੰਦੀ ਮੈਨੂੰ ਵੀ ਇੱਕ ਸੁਪਨਾ ਆਇਆ, ਬਹੁਤ ਸੋਹਣਾ ਆਇਆ। ਕਹਿੰਦੀ ਕੀ ਸੁਪਨਾ ਆਇਆ? ਮੈਨੂੰ ਸੁਪਨਾ ਆਇਆ ਕਿ ਵੀ 3-4 ਦਿਨਾਂ ਬਾਅਦ ਆਪਣਾ ਪੁੱਤਰ ਮੰਗਲ ਸਿੰਘ ਹੈ ਉਹ ਆ ਰਿਹਾ। ਤੇ ਉਹ ਕਹਿੰਦੀ ਮੈਨੂੰ ਜਿਹੜਾ ਸੁਪਨਾ ਆਇਆ ਉਹ ਸੱਚ ਨਾ ਹੋਵੇ। ਹੁਣ ਉਹ ਪੱਕੀ ਹੋ ਚੁੱਕੀ ਹੈ ਦੁਬਾਰਾ ਬਈ ਨਹੀਂ, ਮੈਂ ਮਤਲਬ ਮੈਂ ਸੈਟਿੰਗ ਨਹੀਂ ਕਰਨੀ। ਉਹ ਪੱਕੀ ਹੋ ਜਾਂਦੀ ਹੈ ਆਪਣੀ ਜਗ੍ਹਾ ਤੇ। ਅਗਲੇ ਦਿਨ ਉਹ ਜਾਂਦੀ ਹੈ, ਉਹ ਉਹਨੂੰ ਦੁਤਕਾਰ ਦਿੰਦੀ ਹੈ ਕਿ ਦਫਾ ਹੋ ਜਾ, ਤੂੰ ਇਹ ਉਹ ਭਜਾ ਦਿੰਦੀ ਹੈ। ਉਹਨੂੰ ਸਮਝ ਨਹੀਂ ਆਉਂਦੀ ਬਈ ਕੱਲ ਆ ਅੱਜ ਆ ਕਮਾਲ ਹੀ ਹੋ ਗਈ। ਕਹਿੰਦਾ ਚਲੋ ਕੋਈ ਨੀ, ਟਾਈਮ ਲੱਗੇਗਾ, ਬਣ ਜਾਏਗੀ ਗੱਲ। ਹੁਣ ਕੀ ਹੁੰਦਾ, ਅਗਲੇ ਦਿਨ ਫਿਰ ਤਾਰ ਆਉਂਦਾ, ਕਹਿੰਦਾ ਜੀ ਮੰਗਲ ਸਿੰਘ ਆ ਰਿਹਾ ਪਰਸੋਂ। ਹੁਣ ਉਹ ਪੂਰੀ ਪੱਕੀ ਹੋ ਚੁੱਕੀ ਹੈ, ਪਰਸੋਂ ਮੇਰਾ ਕਰਾਲਾ ਆ ਰਿਹਾ, ਉਸ ਦੀ ਚਾਹ ਦੇ ਵਿੱਚ ਉਹ ਪੂਰੀ ਖੁੱਭ ਚੁੱਕੀ ਹੈ। ਔਰ ਫਿਰ ਉਹਦਾ ਕਰਾਲਾ ਆ ਜਾਂਦਾ, ਔਰ ਫਿਰ ਹੁਣ ਉਹ ਪੱਠੇ ਲੈਣ ਜਾਂਦਾ। ਜਿਵੇਂ ਉਹ ਪੱਠੇ ਲੈਣ ਜਾਂਦਾ ਫਿਰ ਦੁਬਾਰਾ ਉੱਥੇ ਟੱਕਰਦਾ, ਫਿਰ ਉਹ ਸੋਚਦਾ ਚੱਲ ਕੀ ਬੁਲਾਉਣਾ, ਫਿਰ ਵਾਪਸ ਮੰਗਲ ਸਿੰਘ ਕੋਲ ਚਲੇ ਜਾਂਦਾ। ਕਹਿੰਦਾ ਹੋਰ ਬਈ ਆ ਗਏ? ਹਾਂ। ਕਹਿੰਦਾ ਸੀਰੀ ਸੂਰੀ ਰੱਖ ਲੈਣਾ ਸੀ? ਕਹਿੰਦਾ ਸੀਰੀ ਤਾਂ ਕੀ ਰੱਖਣਾ ਸੀ, ਚਲੋ ਆ ਜਾਂਦੀ ਹੈ। ਉਹ ਕਿਹੜੀ ਕਸ ਗਈ ਬਸੰਤ ਕੌਰ, ਕਿਹੜੀ ਕਸ ਗਈ ਹੈ। ਮਤਲਬ ਦੁਬਾਰਾ ਫਿਰ
उस औरत नूं दृढ़ दिखाया गया है भाई, थोड़ा जिहा हल्का जिहा झुकाव होंदा, ज्यादा झुकाव नहीं होंदा, दोबारा फिर यूटर्न कर दिया होगा इन्हें। तां मीह जाओ हनेरी जाओ, भाई पहला मीह आवे हनेरी आवे, परंतु फिर भी आपां की है कि डगमगा नाल नहीं पक्के रहना है भाई। हुण देखो इहदी जिहड़ी आ कहानी है इस दे विच वी की दस्सिया, देखो दो तिरे है, एक तां गरीब तिरा जिहड़ा फौज भर्ती हो गया, एक दूजा फिर शोषण करता लोग, पूंजीपति लोग, जागीरदारू लोग, जिहड़ा उसका शोषण करना चाहते हैं वह पात्र है गुरदेव सिंह, और जिहड़ा दूजा पात्र है वह है मंगल सिंह, और फिर वह जिहड़ा तीजा पात्र है बसंत, वह एक प्रकार का खड़ा होंदा भाई और विरोध करता है। तो यह जिहड़ियां चीज़ां ने मार्क्सवाद के नेड़े टुकदियां भाई, तो यह मार्क्सवादी है जो बनता है कहानीकार इस तरीके, परंतु मार्क्सवादी कहानियां भी लिखिया, और जनानियों के बारे भी संत सिंह सेखो है लिख देता है भाई। कई तो लोग अजे कहते भी संत सिंह सेखो है ना, दिमाग के जनानी है जी बाहर गई नहीं कदम, कितने ना कितने उनकी कहानियों के अंदर वो बसी रहेगी, वो स्टोरी है जो उसकी वो बसी रहेगी, कितने ना कितने जाके फिर आप जब तीनों कहानियां पढ़िया पेमी दिन, चलो एक बच्चे की कहानी से मुड़ विधवा से उस भी थोड़ा वो सी भाई, तो इस भी थोड़ा जा सी लव स्टोरी, तो कितने ना कितने दिमाग च। वैसे यह देखा जाए तो संत सिंह सेखो मार्क्सवादी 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 धारा का कवि है भाई, कवि लेखक गल्पकार कहानीकार आलोचक सब मार्क्सवादी है। सेखो के प्रवेश नाल तकनीक की दृष्टि तो सही कहानी रचनी शुरू हुई है भाई। देखो तकनीक टैक्निक देखो, जो पेमी के न्याणे उन्हें कहानी रची है, पेमी के न्याणे में अगर आप उसकी विषय वस्तु देखिए, उनका कथानक देखिए, तो कोई खास नहीं भाई, सिर्फ इन्नी जी कहानी के उत्ते उन्हें कहानी लिखी है भाई, बच्चे है जेड़े वो सड़क पार करते हैं अपनी माँ का ना लैके कर जाते हैं अगले चको, वह चंगी तरह जाणू हो चुकिया, पछम की जी टैक्निक तो जाणू हो चुकिया, दृष्टि तो जाणू हो चुकिया, भावे मीह जाओ हनेरी जाओ भावे मुड़ विधवा की गल करो, सिर्फ मुड़ विधवा निक्की जी कहानी भी गड्डी अंदर मुलाकात होंगी एक मुंडे और चला जाता वापस अपने आप मुड़ विधवा समझती है। वह तकनीकी पक्षों कलाकार हो चुकिया भाई। हुण शेखो की भाषा है जी मलवई रंग की है भाई, मलवई मालवे का सीगा भाई, मलवई अगर कला आप लिखता ना फिर मलवई खिते की गल की है। देखो जमें मीह जाओ हनेरी जाओ जो पात्र ने वो मलवई पात्र ने, उन्होंने भाषा देखो मलवई है, तुम उन्होंने जो भी तुम किसी कहानी देखते हो ना 360 डिग्री से आप उसका अध्ययन करना है, आप जो मीह जाओ हनेरी जाओ कहानी देखनी है तो देखनी है, देखो इन्हों की भाषा की बोल रही है, यह मलवई खिते के लोग जापते हैं, ये मालवे के लोग जापते हैं। जो तुम एक कहानी देखोगे तो थोड़ा जा उस अजनबीकरण जिन्हों कहते हैं उसकी वरतों करनी है, और उस कहानी जो देखना है ना 360 डिग्री देखना है, 360 डिग्री एवं देखना, एक कहानी देखनी है, कहानी के नाल नाल आ भी देखनी है, देखो इन्हें पात्र केड़े है, देखो मालवे के पात्र है मलवई पात्र है, भाषा केड़ी बोल रहे हैं वो मलवई रंगत वाली भाषा बोल रहे ने। होर इन किवें है एक जागीरदारू लोग दसे है, पूंजीपति वड्डे लोग दसे है जिहड़ा शोषण करना चाहते हैं गरीबां दी औरतां दे उत्ते माड़ी नज़र रखते हैं, दूजे पासे एक गरीब बंदा है वो की करता है, और तीजा धिरा एक ऐसा धिरा जिहड़ा इनकलाब करने की कोशिश करता है, जिहड़ा झुकदा नहीं गा लिफदा नहीं गा जिहड़ा अड़दा है जिहड़ा खड़दा है भाई, तो यह कितने ना कितने मार्क्सवाद ते टुकदा है। तो जो आप किसी कहानी पढ़ना तो इस तरीके उस 360 डिग्री तक घुमाना है कि सारे का सारा संत सिंह सेखो है अपने सामने खड़ा हो जाए, अपने सामने टैक्नीक खड़ी हो जाए, देखो कि पछम की टैक्नीक अपनाई है भाई, अपनी टैक्नीक की सी, अपनी टैक्नीक यह सी भाई, एक बार एक राजा सीगा वो की कहें जंगल के जाता है, जंगल के परी मिलती है, उन्हें परी को छड़ा आंदा है, फिर रास्ते में बई शक्तियां मिल जाती हैं, फिर वह आंदा है मैं तेनों आह दिना जी, फिर उसू आह मिल जाती है, फिर दूजों को आह मिलता जी मैं तेनों छड़ी दिना, तेन रास्ते आह मिलने एवें मिलने एवें करते करते जाता जी पार हो जाता है, बड़ा हैरत अंगेज राजा आंदा जी सारे काम पार कर जाता है। वह ये टैक्नीक नहीं है, ऐसी टैक्नीक देखो एक पछम की टैक्नीक की कहानी है, इस अंदर ऐसा कुछ भी नहीं है इस कहानी के अंदर, इस कहानी अंदर सिंपल जी सिंपल दी चीज़ा चल रही है, यथार्थवाद की चीज चल रही है, मार्क्सवाद जो चल रही है, इसके अंदर जो है सो है बस, कोई मिलावट नहीं, कोई उन्होंने बंदा नहीं मिलता, अगे भाई बंदा मिले उन्हें जाके अगे बंदे बढ़ते कोई राज जित लिया ये कर लिया वो कर लिया, ऐसा कुछ भी नहीं है।
यानी पछन की टैक्नीक है। तो इस तरीके आप सारिया जो चीज़ा वेख लाँगे ना फिर आप एक कहानी वेखा फिर आप पछन की टैक्नीक भी समझ आजूगी, फिर आप मार्क्सवाद भी समझ आजूगा, फिर आप कहानी भी समझ आजूगी, फिर आप संत सिंह सेखों भी समझ आ जाएगा, फिर विश्लेषण वाला प्रश्न आएगा तो फिर अपना दिमाग इस तरीके घूमेगा कि अपना गलत नहीं होगा। सिखों की भाषा मलवई रंग वाली केंद्रीय पंजाबी है, मलवई रंग वाली केंद्रीय पंजाबी, पर उसकी शैली संखेप से व्यंगात्मक है। कहानी च बौद्धिकता पारू होने करके किते किते निबंध शैली वाले दोष भी दृष्टिगोचर होते हैं। बौद्धिकता पारू है भाई, बौद्धिकता पारू है कहानी के अंदर, उनकी कहानी के अंदर बौद्धिकता पारू है। देखा जाएगा तो वह जनानी है जी बड़ी सोचती है भाई मैं नी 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 फसना, फिर दोबारा फिर वो कहती मैं पक्की होगी। इस तरीके यह चीजा ने जड़िया वह पारू रहा है। पात्रा के तनाव के यथार्थ का चित्रण ही सेखों की पात्र उसारी पूर्वले कहानीकारों तो निखेड़ती है। जिस भी पात्र रचना यथार्थ रचा उन्हें, तुम जो मीह जाओ हनेरे जाओ वाली कहानी देखोगे जो, दो मिनट बी चैट आ रहा है, जो मीह जाओ हनेरी जाओ की कहानी देखोगे तो तुम देखोगे उस बिल्कुल यथार्थ चित्रण है। जो जनानी हंडाती है बई वह जो जाती है कितने भी राह दे विच कोई ना कोई अजा कुतीड़ मिल जाता जिहड़ा पिछे पैण नूं फिरदा है, तो उस तरीके नाल यथार्थ है उसका बयान किया। उत्थे कुछ अजा कोई परी कथा नहीं, कोई अजी कहानी नहीं, नहीं कोई अजा राजा नहीं, कोई राणी नहीं, वो बिल्कुल यथार्थ चित्रण है। इसकी खासियत है उनकी पात्र उसारी है पूर्वले कहानीकारां तों निखेड़दी है। उसनूं सिखों की दृष्टि सधारण मनुख ते समाज के यथार्थ नूं उसके करुणा सहित प्रगटाउण उत्ते केंद्रित है। जैसे उसने मुड़ विधवा है तो उसकी करुणामयी जिहड़ी है विचारकारी पेश की है, बई उहदा जिहड़ा दर्द है दुख है उसनूं बयान किया। इत्थे दूजा मीह जाओ हनेरी जाओ दे विच उसने उस जनानी का जिहड़ी वह हंडा रही है उसका बयान किया है। वह जीवन की सधारता प्रगटाउन वाला कहानीकार है। पहला मुड़ विधवा कहानी हो जी मैं कहानी तुम्हें समझाई है, मैं तो उन्होंने गल करा क्योंकि होर कहानी का नाम लैके मैं अगर कह जी उस एवं होया तो समझ नहीं आएगी। भावें तीन ही कहानियां सुनिए परंतु फिर भी तीन कहानिया तो ही आप उसका एक स्कैच तैयार कर लेना है। यह की करता जीवन की सधारणता जी है, जीवन की सधारणता पेश करता है। तो जो एक ही कहानी देखोगे ना मीह जाओ नेरी जाओ उत्थे पता लग जाएगा सधारण जीवन है तो अपने अर्गे लोग है देखो किवें हो रहे हैं। सच्ची है तो अपने नाल भी कई बार एवं हो जाता है, यह चीज़ तुहानू विखेगी उनके अंदर। प्रोफेसर मोहन सिंह की प्रेरणा नाल ओह पंजाबी गलप वल मुड़िया अते उस दीआं मुढ़लियां कहानियां पत्ता कीटा अंदर कीट आदि प्रभात मैगजीन विच प्रकाशित हुई। बई पत्ता ते कीटा अंदर कीट पत्ता कहानी है, इसकी पहला भी चर्चा हो चुकी है। मार्के की कहानी है संत सिंह सेखों की और मुढ़ले दौर की कहानियां शामिल है। पत्ता ते कीटा अंदर कीट प्रभात मैगजीन अंदर छपिया ने। असल च कहानी दे इस फिल्मी चरित्र का मंतव घटना के इतिहासिक रूप में नाटकी रूप देना है, नाटकी रूप देता है वह घटना जिस समय ते स्थान की एकता नहीं होंगी इस तरीके नाटकी जी एकता प्राप्त कर लेंदी है। जे समय स्थान की एकता नहीं तो नाटकी एकता प्राप्त कर लूगी। पई एक योद्धे का चलाने का जिहड़ा नायक है विजय सिंह है। नमक हराम का नायक है करमचंद। किसान ते कामे का नायक है राम सिंह। यह निदोषा मारिए का नायक है इंद्र सिंह। मीह जाओ हनेरी जाओ इनका नायक है मंगल सिंह। यह जेडे सारे नायक है इन्हों विचों एक नायक नाल मैं तुहानू जाणू करवाया है मीह जाओ हनेरी जाओ दा मंगल सिंह। यह सारे दे सारे जेडे नायक ने एक किसान वर्ग की प्रतिनिधता करते हैं। बई किसान वर्ग की प्रतिनिधता करते हैं। एक तो तुम जाणू हो और बाकी है जेडे उन्होंने नाम तुम ध्यान रख लियो क्योंकि एवं तो बहुत सारे होणगे हजारा नायक हो जाएंगे बई फिर जे इंपोर्टेंट नायक होणगे वो तो रह जाएंगे। और मीह जाओ हनेरी जाओ की गल इस कारण की है क्योंकि यह खास है बई और होर भी जो दसवीं च बारहवीं च बी ए च बी एड च जड़िया भी कहानियां होनगियां उन्होंने चर्चा मैं जरूर करांगा बई। और उस तो अलावा की कहते हैं कि पंजाब बोर्ड के अंदर भी जड़िया पॉपूलर कहानियां या होर भी कोई पॉपूलर कहानियां उन्होंने चर्चा कर दी जाती है क्योंकि संभावना यह रही है कि उत्थों ही प्रश्न चुके जाने की, वरना कहानियां तो आप जड़ा है लेखक बारे काफ़ी कुछ जान लें बई किस तरीके का है।
ਉਹ ਮਾਰਕਸ ਤੇ ਫਰਾਇਡ ਨੂੰ ਇੱਕੋ ਜਿਹਾ ਮਹੱਤਵ ਦਿੰਦਾ ਹੈ ਬਾਈ, ਫਰਾਇਡ ਨੂੰ ਇੱਕੋ ਜਿਹਾ ਮਹੱਤਵ ਦਿੰਦਾ ਹੈ ਮਾਰਕਸਵਾਦ ਤੇ ਫਰਾਇਡ ਨੂੰ, ਕਿਉਂਕਿ ਇਹਨੇ ਕਹਾਣੀਆਂ ਨਾ ਫਰਾਇਡਵਾਦੀ ਸੋਚ ਤੇ ਵਿਧਾਰਤ ਹੈ। ਜਿਵੇਂ ਦੇਖੋ ਜਿਹੜੀ ਉਹ ਮੁੜ ਵਿਧਵਾ ਸੀਗੀ, ਉਹ ਜਨਾਨੀ ਸੀ ਜਿਹੜੀ ਸੋਚਦੀ ਹੈ ਵੀ ਦੁਬਾਰਾ ਕਾਮ ਉਹਦੇ ਅੰਦਰ ਜਾਗ ਪੈਂਦਾ ਹੈਗਾ। ਇੱਥੇ ਮੀਂਹ ਜਾਓ ਹਨੇਰੀ ਜਾਓ ਦੀ ਹੈ, ਇੱਕ ਵਾਰ ਥੋੜ੍ਹੀ ਡੋਲਦੀ ਹੈ ਬਾਈ, ਥੋੜ੍ਹੀ ਜਿਹੀ ਡੋਲਦੀ ਹੈ ਤੇ ਫਿਰ ਉਹ ਵਾਪਸ ਆ ਜਾਂਦੇ। ਤੇ ਮਾਰਕਸਵਾਦ ਤੋਂ ਵੀ ਪ੍ਰਭਾਵਿਤ ਹੈ ਤੇ ਫਰਾਇਡ ਤੋਂ ਵੀ ਪ੍ਰਭਾਵਿਤ ਹੈ। ਇੱਕ ਹੀ ਜਦੋਂ ਆਪਾਂ ਜਦੋਂ ਕਹਾਣੀ ਦੇਖਦੇ ਹਾਂ ਨਾ, ਜਿਵੇਂ ਮੀਂਹ ਜਾਓ ਹਨੇਰੀ ਜਾਓ ਕਹਾਣੀ ਵੇਖੋਗੇ ਤੁਸੀਂ, ਜਾਂ ਮੈਂ ਕਹਾਣੀ ਸੁਣੀ ਹੈ, ਜਿਹੜੀਆਂ ਮੇਰੀਆਂ ਕਹਾਣੀਆਂ ਸੁਣਾਈਆਂ, ਤਾਂ ਉਸ ਵਿੱਚ ਦੇਖ ਲੈਣਾ ਯਾਰ ਇਹ ਕਹਾਣੀ ਤਾਂ ਮਾਰਕਸਵਾਦੀ ਵੀ ਲੱਗਦੀ ਹੈ, ਕਿਉਂਕਿ ਇੱਕ ਨਿਮਨ ਕਿਸਾਨ ਦੀ ਗੱਲ ਕੀਤੀ ਔਰ ਇੱਕ ਜਾਗੀਰਦਾਰੂ ਬੰਦਾ ਉਹ ਉਹਨਾਂ ਦੇ ਉੱਤੇ ਮਤਲਬ ਧੱਕਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਔਰ ਫਿਰ ਜਾਰੂ ਹੋ ਜਾਂਦੇ ਯਾਰ, ਉਹ ਕੁੜੀ ਹੈ ਜਿਹੜੀ ਥੋੜ੍ਹਾ ਜਿਹਾ ਉਹਦਾ ਝੁਕਾਓ ਉੱਧਰ ਬਣ ਰਿਹਾ ਹੈਗਾ, ਮੁੜ ਵਿਧਵਾ ਵਿੱਚ ਵੀ ਕੀ ਹੈ ਕਿ ਉਹਦਾ ਝੁਕਾਓ ਉਸਦੀ ਤਰਫ ਪੂਰਨ ਤੌਰ ਤੇ ਬਣ ਚੁੱਕਿਆ ਹੈ, ਤੇ ਫਰਾਇਡ ਹੈ ਜਿਹੜਾ ਉਹ ਇਸ ਨੂੰ ਬੜਾ ਪ੍ਰਮੋਟ ਕਰਦਾ ਹੈ। ਤਾਂ ਇਹ ਫਰਾਇਡ ਤੋਂ ਵੀ ਪ੍ਰਭਾਵਿਤ ਹੈ, ਮਾਰਕਸ ਤੋਂ ਵੀ ਪ੍ਰਭਾਵਿਤ ਹੈ। ਤੇ ਇਹਦੀਆਂ ਗੱਲਾਂ ਆਪਾਂ ਕਹਾਣੀਆਂ ਦੇ ਵਿੱਚੋਂ ਜਦੋਂ ਕੱਢ ਲਾਂਗੇ ਲੇਖਕਾਂ ਦੀਆਂ, ਫਿਰ ਆਪਣੇ ਜਿਹੜੇ ਪ੍ਰਸ਼ਨ ਗਲਤ ਹੋਣ ਦੀ ਸੰਭਾਵਨਾ ਹੋਵੇਗੀ ਨਾ, ਉਹ ਬਹੁਤ ਘੱਟ ਜਾਵੇਗੀ। ਉਸਦੀ ਸ਼ੈਲੀ ਆਧੁਨਿਕ, ਵਿਸ਼ਾ ਯਥਾਰਥਕ, ਰੰਗ ਬੋਧਕ ਅਤੇ ਆਸੇ ਪ੍ਰਗਤੀਵਾਦੀ ਹੈ। ਯਥਾਰਥਵਾਦੀ ਵਿਸ਼ਾ ਹੈ ਭਾਈ, ਤਿੰਨੋਂ ਆਪਾਂ ਕਹਾਣੀਆਂ ਪੜ੍ਹੀਆਂ, ਕੋਈ ਵਿਸ਼ਾ ਇਹ ਜਾਂ ਨਹੀਂ ਸੀ ਭਾਈ ਧਾਰਮਿਕ ਹੋਵੇ ਜਾਂ ਕੁਛ ਇਹ ਜਾ ਹੋਵੇ, ਨਹੀਂ ਯਥਾਰਥਵਾਦੀ ਵਿਸ਼ਾ ਜੋ ਹੈ ਸੋ ਹੈ, ਹੋਰ ਮਾਰਕਸਵਾਦੀ ਹੋਰ ਪ੍ਰਗਤੀਵਾਦੀ। ਮਾਰਕਸਵਾਦ ਦੀ ਗੱਲ ਆ ਗਈ ਤਾਂ ਅੱਗਾਂ ਆਪਾਂ ਪ੍ਰਗਤੀਵਾਦ ਵੀ ਕਰ ਸਕਦੇ ਹਾਂ ਬਈ, ਮਾਰਕਸਵਾਦ ਦੇ ਵਿੱਚ ਪ੍ਰਗਤੀਵਾਦ ਆ ਸਕਦਾ ਹੈ, ਪਰੰਤੂ ਪ੍ਰਗਤੀਵਾਦ ਦੇ ਅੰਦਰ ਮਾਰਕਸਵਾਦ ਨਹੀਂ ਆ ਸਕਦਾ। ਤੇ ਮਾਰਕਸਵਾਦ ਹੋ ਗਿਆ, ਫਰਾਇਡ ਹੋ ਗਿਆ, ਯਥਾਰਥਵਾਦ ਹੋ ਗਿਆ, ਪ੍ਰਗਤੀਵਾਦ ਹੋ ਗਿਆ, ਇਹ ਸਭ ਉਹਦੇ ਵਿੱਚ ਸਮੋਏ ਹੋਏ ਨੇ। ਸਿੱਖ ਉਹਨੇ ਸੰਕੇਤ ਤੇ ਰਮਜ ਵਾਲੀ ਕਹਾਣੀ ਰਚ ਕੇ ਆਪਣੇ ਪੂਰਬਲੀ ਮਨੋਰਥਵਾਦੀ ਪੰਜਾਬੀ ਕਹਾਣੀ ਦੇ ਪ੍ਰਥਕਣ ਯੋਗ ਵੱਖਰਤਾ ਥਾਪਣ ਸਫਲਤਾ ਪ੍ਰਾਪਤ ਕੀਤੀ ਹੈ ਭਾਈ ਉਸਨੇ। ਸੰਕੇਤ ਤੇ ਰਮਜ ਵਾਲੀ ਜਿਹੜੀ ਕਹਾਣੀਆਂ ਹੈ ਉਸਨੇ ਰਚੀਆਂ ਹੈ ਭਾਈ, ਔਰ ਉਹਦੀਆਂ ਕਹਾਣੀਆਂ ਵਿੱਚ ਹੈ ਸੰਕੇਤ ਵੀ ਹੈ ਔਰ ਰਮਜ ਵੀ ਹੈ, ਜਿਸ ਨੂੰ ਆਪਾਂ ਸਮਝ ਜਾਂਦੇ ਹਾਂ। ਜਿਵੇਂ ਕਿਵੀ ਜਾਓ ਹਨੇਰੀ ਜਾਓ, ਚਾਹੇ ਭਾਈ ਇੱਕ ਰਮਜ ਇੱਕ ਸਮਝ ਦੁਬਾਰਾ ਉਹ ਪੱਕਾ ਹੋ ਜਾਂਦਾ ਬਈ ਬੰਦਾ, ਉਸ ਤਰੀਕੇ ਦੀ ਕਹਾਣੀ। ਬੋਧਕ ਵਿਅੰਗ, ਨਿਬੰਧਾਤਮਕ ਕਥਾ ਜੁਗਤਾਂ, ਸਥਿਤੀ ਦੀ ਨਾਟਕੀ ਜੜਤ ਉਸ ਦੀਆਂ ਕਥਾ ਸ਼ੈਲੀ ਦੀਆਂ ਵਿਸ਼ੇਸ਼ਤਾਵਾਂ ਨੇ। ਸਥਿਤੀਆਂ 'ਚ ਨਾਟਕੀ ਜੜਤ ਵੀ ਹੈ, ਨਾਟਕੀ ਜੜਤ ਦੇਖੋ ਕਿਵੇਂ ਹੈ, ਜਿਵੇਂ ਹੀ ਉਹ ਗੁਰਦੇਵ ਦੀ ਤਰਫ ਝੁਕਦੀ ਹੈ ਇੱਕਦਮ ਹੀ ਦੇਖੋ ਕੀ ਹੁੰਦਾ ਕਿ ਉਹਦੇ ਕਾਲੇ ਦੀ ਚਿੱਠੀ ਆ ਜਾਂਦੀ ਹੈ, ਚਿੱਠੀ ਆਏ ਬਾਅਦ ਕੀ ਹੁੰਦਾ ਕਿ ਉਹਦਾ ਕਾਲਾ ਆ ਜਾਂਦਾ, ਦੁਬਾਰਾ ਫਿਰ ਯੂ ਟਰਨ ਆਪਣੇ ਘਰ ਵਾਲੇ ਦੀ ਤਰਫ। ਤਾਂ ਇਹ ਕੀ ਹੈ ਕਿ ਨਾਟਕੀ ਜੜਤ ਆਉਂਦੀ ਹੈ, ਪਰ ਆਉਂਦੀ ਜਦੋਂ ਆਪਾਂ ਕਹਾਣੀਆਂ ਪੜ੍ਹਾਂਗੇ ਨਾ, ਤਾਂ ਆਪਾਂ ਨੂੰ ਐਵੇਂ ਲੱਗੇਗਾ ਜਿਵੇਂ ਨਿਬੰਧ ਪੜ੍ਹ ਰਹੇ ਹੋਏ ਭਾਈ। ਕਥਾ ਰਸ ਦੀ ਘਾਟ ਹੈ, ਕਥਾ ਰਸ ਦੀ ਘਾਟ ਹੈਗੀ ਹੈ, ਆਪਾਂ ਨੂੰ ਐਵੇਂ ਲੱਗੇਗਾ ਨਿਬੰਧ ਪੜ੍ਹ ਰਹੇ। ਤੁਸੀਂ ਆਹ ਵੇਖੋ ਕਿ ਤਾਂ ਬਾਗਾਂ ਦਾ ਰਾਖਾ ਕਹਾਣੀ ਪੜ੍ਹ ਕੇ ਦੇਖਿਓ, ਬਾਗਾਂ ਦਾ ਰਾਖਾ, ਔਰ ਇੱਕ ਮੀਂਹ ਜਾਓ ਹਨੇਰੀ ਜਾਓ ਕਹਾਣੀ ਪੜ੍ਹ ਕੇ, ਪੇਮੀ ਦੇ ਨਿਆਣੇ, ਇੱਕ ਪੇਮੀ ਦੇ ਨਿਆਣੇ ਤੁਹਾਨੂੰ ਮਿਲ ਜਾਏਗੀ ਆਪਣੇ 10ਵੀਂ ਬੋਰਡ ਦੇ ਅੰਦਰ, ਪੇਮੀ ਦੇ ਨਿਆਣੇ ਕਹਾਣੀ ਹੈ ਉਹ ਪੜ੍ਹ ਕੇ ਦੇਖਿਓ, ਇੱਕ ਬਾਗਾਂ ਦਾ ਰਾਖਾ ਕਹਾਣੀ ਪੜ੍ਹ ਕੇ ਦੇਖੋ, ਤੁਹਾਨੂੰ ਫਰਕ ਲੱਗੇਗਾ ਕਥਾ ਰਸ ਦੇ ਅੰਦਰ ਔਰ ਕੀ ਕਹਿੰਦੇ ਹੈ ਕਿ ਨਿਬੰਧਾਤਮਕ ਕਥਾ ਜੁਗਤ ਦੇ ਅੰਦਰ, ਵਿਅੰਗ ਦੇ ਅੰਦਰ ਤੁਹਾਨੂੰ ਪਤਾ ਲੱਗੇਗਾ ਇਹ ਕੀ ਹੈ, ਕਿਉਂਕਿ ਉਸ ਵਿੱਚ ਜਿਹੜਾ ਬਾਗਾਂ ਦਾ ਰਾਖਾ ਕਹਾਣੀ ਜੇ ਤੁਸੀਂ ਪੜ੍ਹੋਗੇ ਨਾ, ਤਾਂ ਤੁਸੀਂ ਉਸ ਕਹਾਣੀ 'ਚ ਕਥਾ ਰਸ ਨੂੰ ਮਾਣੋਗੇ, ਤੁਹਾਨੂੰ ਅੰਦਰੋਂ ਐਵੇਂ ਲੱਗੇਗਾ ਹਾਏ ਯਾਰ ਇਹ ਕੀ ਹੋ ਗਿਆ, ਛੋਟਾ ਜਿਹਾ ਬੱਚਾ ਵਿਚਾਰਾ ਬੁਖਾਰ ਦੇ ਵਿੱਚ ਐਂ ਜਾ ਰਿਹਾ, ਐਂ ਕਰ ਰਿਹਾ, ਇੱਕ ਅੰਦਰੋਂ ਹੀ ਤੁਹਾਡੇ ਫੀਲਿੰਗ ਦੀ ਜੁੜੇਗੀ। ਹੁਣ ਇਸ ਦੇ ਵਿੱਚ ਆਪਾਂ ਵੇਖਾਂਗੇ ਬੋਧਕ ਰੂਪ ਤੇ ਆਪਾਂ ਨੂੰ ਲੱਗਾ ਹਾਂ ਬਈ ਆ ਸਹੀ ਕੀਤਾ ਹੈ, ਜਨਾਨੀ ਨੇ ਬਿਲਕੁਲ ਸਹੀ ਕੀਤਾ, ਪਤੰਦਰ ਰੋਜ਼ ਛੇੜਦਾ ਸੀਗਾ, ਐਵੇਂ ਹੋਣਾ ਚਾਹੀਦਾ ਸੀ ਇਹਦੇ ਨਾਲ, ਇਹਨੂੰ ਡਾਂਟਤਾ ਵਧੀਆ ਕੀਤਾ, ਤੇ ਉਦੋਂ ਤੁਹਾਡੇ ਮਨ 'ਚ ਐਵੇਂ ਆਊਗੀ ਬਈ ਉਹ ਰੋਜ਼ ਛੇੜਦਾ, ਤੁਹਾਨੂੰ ਐਵੇਂ ਲੱਗੇਗਾ ਦੇਖੋ ਆ ਕਿਉਂ ਪਤੰਦਰ ਰੋਜ਼ ਪੰਗੇ ਲੈਂਦਾ। ਫਿਰ ਉਹ ਜਨਾਨੀ ਹੈ ਜਿਹੜੀ ਉਹ ਕਹਿੰਦੀ ਬਈ ਸਾਈਡ 'ਚ, ਤੁਹਾਨੂੰ ਐਵੇਂ ਲੱਗਾ ਹਾਂ ਬਿਲਕੁਲ ਸਹੀ ਕੀਤਾ ਬਈ ਬਿਲਕੁਲ ਸਹੀ ਕੀਤਾ, ਯਾਨੀ ਕਿ ਬੋਧਕਤਾ ਹੈ ਜਿਹੜੀ ਉਹ ਪਾਰੂ, ਔਰ ਤੁਹਾਡੀ ਵੀ ਇੱਥੇ ਬੋਧਕਤਾ ਪਾਰੂ ਹੋ ਜਾਏਗੀ। ਤੇ ਬੋਧਕ ਵਿਅੰਗ, ਨਿਬੰਧਾਤਮਕ ਕਥਾ ਜੁਗਤਾਂ, ਸਥਿਤੀਆਂ ਦੀ ਨਾਟਕੀ ਜੜਤ ਹੈ ਉਹਦੀ ਕਥਾ ਦੇ ਅੰਦਰ ਹੈਗੀ ਹੈ। 1937 ਤੋਂ ਲੈ ਕੇ 40 ਤੱਕ ਨਾਰਦਨ ਰਿਵਿਊ ਨਾਂ ਦਾ ਅੰਗਰੇਜ਼ੀ ਸਾਹਿਤਕ ਵੀ ਸਫਲਤਾਪੂਰਕ ਇਹਨੇ ਜਾਰੀ ਕੀਤਾ, ਪੱਤਰ ਕੱਢਿਆ ਸੀ ਬਈ ਨਾਰਦਨ ਰਿਵਿਊ, ਸਫਲਤਾਪੂਰਕ ਇਹਨੇ ਜਾਰੀ ਰੱਖਿਆ ਬਈ। ਪ੍ਰਿੰਸੀਪਲ ਤੇਜਾ ਸਿੰਘ ਦੀ ਪ੍ਰੇਰਣਾ ਸਦਕਾ ਪੰਜਾਬੀ 'ਚ ਲਿਖਣਾ ਸ਼ੁਰੂ ਕੀਤਾ ਬਈ ਸੰਤ ਸਿੰਘ ਸੇਖੋਂ ਨੇ, ਅੰਗਰੇਜ਼ੀ ਵਿੱਚ ਲਿਖਿਆ ਲਿਖਦਾ ਸੀ ਬਈ ਨਾਰਦਨ ਰਿਵਿਊ, ਨਾਮ ਹੀ ਤੁਸੀਂ ਦੇਖੋ ਨਾਰਦਨ ਰਿਵਿਊ ਕੀ ਹੈ, ਅੰਗਰੇਜ਼ੀ ਹੈ, ਅੰਗਰੇਜ਼ੀ ਲਿਖਿਆ ਕਰਦਾ ਸੀਗਾ। ਔਰ ਫਿਰ ਪ੍ਰਿੰਸੀਪਲ ਤੇਜਾ ਸਿੰਘ ਨੇ ਕਿਹਾ ਓਏ ਹੋਏ, ਪ੍ਰਿੰਸੀਪਲ ਤੇਜਾ ਸਿੰਘ ਜੀ ਨਾ ਬਹੁਤ ਤਕੜਾ ਵਾਰਤਕਾਰ ਹੈ ਔਰ ਬਹੁਤ ਤਕੜੀ
चीज सी भाई। बड़े बंदे होने ना, मतलब बड़े बंदे होने पंजाबी साहित्य नूं दित्ते, बड़े साहित्यकार बनाए, बड़े लोगों नूं प्रभावित किया उसने। प्रिंसीपल सीगा, कोई भी बंदा मिल जाता सी कहिंदा प्रिंसीपल साहब मैं आया, कोई चला गया तुहाडे वर्गा बंदा ही उहदे कोल चला गया, इन्ना वड्डा प्रिंसीपल सीगा, तुहाडे वर्गा बंदा चला गया, सर मैं कविता लिख रहा, कहिंदा लिआओ भाई किन्नियां लिख लिया, कहिंदी मैं 50 लिख लिया, कहिंदा चल 30-40 होर लिख लै आपां तेरी किताब कढ़ांगे, मैं छपाऊंगा तेरी किताब, उत्थों छपावांगे तेरी, फलाने बंदे नाल गल करदे। इस तरीके का बंदा सी प्रिंसीपल तेजा सिंह, और बहुत लोगों के मुख बंदिया उन्होंने कहते मुख बंदिया, कोई बंदा आ जाता सी हाँ जी मैं किताब छाप रहा, प्रिंसीपल तेजा सिंह तेरा मुख बंद लिखेगा। लो जी प्रिंसीपल तेजा सिंह ने मुख बंद लिखता, और यह बहुत वड्डी गल हो जाती सी भाई प्रिंसीपल तेजा सिंह ने मुख बंद लिखे। होर फिर की हुंदा सीगा, वह साहित्य के अंदर बड़ा हल्लाशेरी दिया करता सी, बड़ा सुलझाया करता सी, समझाया करता सीगा, बड़े लोगों ने साहित्यकार बनाए। और इसने की कहिंदे हैं संत सिंह सेखों को प्रभावित किया, कहिंदा तू इन्ना वधिया लिखता है, अंग्रेजी च लिखी जाता पंजाबी च लिखना, उन्हें फिर पंजाबी च लिखना शुरू करता। सिखों की सोच पछम से उदार है, पछम से उदार है, ध्यान रखियो पछम, पछम किवें है, मार्क्सवादी फलसफा पारू है उसते, मार्क्सवादी फलसफा पारू है, वह पूरब का फलसफा नहीं, मार्क्सवादी, मार्क्सवादी फलसफा पूरब का नहीं है, पछमी ते उदार है। यह चीजें ध्यान रखियो, जो हम अपन मार्क्सवाद पता लग गया, और फिर जे आज उनकी सोच पछमी सी, फिर आप अड़ जी अल, यह गुरु जी ने लिखाया ही नहीं। अरे भाई मार्क्सवाद तो प्रभावित है, मार्क्सवाद कितने का है, मार्क्सवाद कोई इंडिया का थोड़ी सीगा, मार्क्स कार्ल मार्क्स इंडिया का थोड़ी सीगा। तो इस कारण इतिहासक पदार्थवादी दृष्टिकोण से द्वंदमयी पदार्थवाद, हुण जदों देखो पदार्थवादी दृष्टिकोण आ गया और द्वंदमयी पदार्थवाद आ गया, जदों ये गल्लां आ गईआं तो है कि अरे इन दे उत्ते तो मार्क्सवाद खड़ा है, मार्क्सवाद किस उत्ते खड़ा है, मार्क्सवाद खड़ा ही इस दे उत्ते है पदार्थवादी दृष्टिकोण से द्वंदमयी पदार्थवाद। वह कहिंदे भाई पदार्थ है ना जिहड़ा वह मुख हैगा, तुसीं कित्थे रब दे पिछे लगे पे हो, बंदा बनिया ही बंदे तो है, कमाल होगी तुहाडी। एक डारविन ने सिद्धांत दिता सीगा विकासवाद का सिद्धांत, भाई ऐ करके बंदर तो ऐ करके बंदा बनिया, बंदे तो फिर बंदा उपजदा, तुसीं कित्थे मत्था मारी जाने हो किन्ना नाल। यह मार्क्सवादी कहिंदे है, मेरे विचार नहीं है, मार्क्सवादी कहिंदे है, वह कहिंदे पदार्थां तों मुख ना मोड़ो, पदार्थ वल जाओ, ये लोग है जिहड़े जिहड़े आ लोग है, राजसी लोग हैगे है जेडे आ राजे है वड्डे वड्डे, तुहानू फालतू दी कहानियां सुनांदे है, तुहानू किस्मत है, किस्मत नाम का जेड़ा चैप्टर है तुहाडे मत्थे उत्ते चिपकाता, तुहानू कहिंदे तुहाडी तां किस्मत माड़ी है, तुसीं भोगो तुसीं ऐ रहो, साडी किस्मत चंगी है, असीं रब दे पुत्तर है, साडी किस्मत चंगी है, देखो असीं मौज कर रहे हैं, तुहाडी किस्मत माड़ी है। मार्क्सवाद ने आके कहा भरावा ये किस्मत कस्मत कुछ नहीं, जेड़ा तुहानू कवे टालो फड़ के, अपना हिस्सा खा गया। अगलिया ने फिर बंदे कट्ठे किए, कहिंदा कौन है, कहिंदे आ रहा, कहिंदा असीं रब दे पुत्तर है, कहिंदे फड़ लो इहनूं रब दे पुत्तर नूं कुट्टो मारो, क्या देख लैंदे भी लहू आ जाता, अपने भी लहू आ जाता, माड़ी किस्मत इन्हां दी होगी, हुण अपनी की है, अपनी किस्मत बदल दो अपने हाथ च। इस तरीके का उसी पदार्थवाद नूं बढ़ावा देंदे है, पदार्थवाद नूं, पदार्थां नूं, भाई पदार्थ एवें पैदा होए है, देखो फ्रूट तो आपां नूं अंब मिले है, इत्थे इस तों अंब मिले, इस तों आ मिले, इस तों आ मिले, ठीक है ना, ना कि एवें नहीं भाई आपां एकदम ही पूरी दुनिया बन गई। यह मार्क्सवादी कहिंदे है, और जिहड़े बेचारे मार्क्सवादी नहीं गए जिहड़े परमात्मा नूं मंनदे है, वह कहिंदे जी परमात्मा आया धरती ते, उसने सारी सृष्टि साजी है, यह सारे परमात्मा दे रंग है जी। देखो अपना अपना, मैं तुहानूं दोनों विचार दसते है, वह उन्हां दा विचार है और यह इन्हां दा विचार है। वह कहिंदे जी जिहड़ी धरती है पदार्थवाद है, द्वंदमी पदार्थवाद है, पदार्थवादी दृष्टिकोण है उसते, वह कहिंदे है बई इस तरीके नाल यह चल रहा सिस्टम, पदार्थवाद हावू है, वस्तुआं हावी है, पदार्थवाद हावी है, भई आपां जे मेहनत करांगे, जे मेहनत करांगे ना फिर ही कोई पदार्थ उपजणगे, कोई कणक उपजूगी, होर चीज़ां वस्तु मिलणगियां, एवें नहीं तू चौकड़ी मार के बह जाओ भई ऐ करके एवें हे रब्बा सिट दे और उत्तों कणक दियां बोरियां आ जाणगियां और तुसीं सारा दिन खाई जाओगे। तो आ उहनां दा जिहड़ा मार्क्सवादी फलसफा सी उह आधारित ही द्वंदमयी पदार्थवाद, भौतिकवाद, पदार्थवाद इस दे उत्ते आधारित है। पंजाबी च प्रगतिवाद, मार्क्सवादी आलोचना की शुरुआत है जो संत सिंह सेखों ने की है भाई, मार्क्सवादी आलोचना का पिलर संत सिंह सेखों, मार्क्सवादी आलोचना की शुरुआत करने वाला संत सिंह सेखों, पंजाबी साहित्य च मार्क्सवाद को लियाउण वाला संत सिंह सेखों, आ सीगा संत सिंह सेखों भाई।